ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਪਾਰਟੀ ਦੇ ਅਕਸਰ ਵੱਖ-ਵੱਖ ਸੁਰ ਦਿਖਦੇ ਨੇ ਤੇ ਅੱਜ ਇੱਕ ਵਾਰ ਫਿਰ ਉਹਨਾਂ ਦੇ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਿੱਧੂ ਦੇ ਬਿਆਨ ਨੂੰ ਗਲਤ ਠਹਿਰਾਉਂਦੇ ਦਿਖੇ। ਦਰਅਸਲ ਬੇਅਦਬੀ ਮਾਮਲੇ ਦੀ ਜਾਂਚ ਲਈ ਬੀਤੇ ਦਿਨ ਹੀ ਪੰਜਾਬ ਸਰਕਾਰ ਨੇ ਐਸਆਈਟੀ ਦਾ ਗਠਨ ਕੀਤਾ ਜਿਸ ਬਾਰੇ ਸਿੱਧੂ ਸਾਹਿਬ ਕਹਿੰਦੇ ਸੀ ਕਿ ਇਹ ਟੀਮ ਨਿਰਧਾਰਤ ਸਮੇਂ ਦੇ ਵਿੱਚ ਜਾਂਚ ਪੂਰੀ ਕਰੇਗੀ ਤਾਂ ਜੋ ਦੋਸ਼ੀਆਂ ਵਿਰੁੱਧ ਜਲਦ ਕਾਰਵਾਈ ਹੋ ਸਕੇ। ਪਰ ਅੱਜ ਜ਼ੀਰਕਪੁਰ ਪਹੁੰਚੇ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਕਿ ਇਸ ਟੀਮ ਤੇ ਸਾਰੇ ਅਫਸਰ ਸੀਨੀਅਰ ਨੇ ਜਿਨ੍ਹਾਂ ਨੂੰ ਕੋਈ ਨਿਰਧਾਰਤ ਸਮਾਂ ਨਹੀਂ ਦਿੱਤਾ ਗਿਆ। ਐਸਆਈਟੀ ਜਿਹੜੀ ਹੈ ਇਹਦਾ ਕੋਈ ਟਾਈਮ ਬਾਉਂਡ ਹੋਏਗਾ ਕਾਰਵਾਈ ਕਰਨ ਦਾ? ਐਕਚੁਅਲੀ ਮੈਨੂੰ ਟਾਈਮ ਨਹੀਂ, ਤੁਸੀਂ ਐਸਆਈਟੀ ਤੇ ਲਾ ਸਕਦੇ। ਅੱਛਾ ਜੀ। ਬਟ ਦੇਰ ਆਰ ਆਲ ਵੈਰੀ ਸੀਨੀਅਰ ਪੀਪਲ ਐਂਡ ਦੇ ਨੋ ਦੀ ਪਰਪਸ ਉਹਦਾ ਇੱਕ ਵਾਰ ਸਟਾਰਟ ਹੋ ਜਾਏਗਾ ਕੰਮ। ਇਟ ਵਿਲ ਬੀ ਬਿਊਰੋ ਰਿਪੋਰਟ ਦੈਨਿਕ ਸਵੇਰਾ ਟੀਵੀ।